ਪੰਛੀਪਾ ਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਲੱਖਾ ਸਲੈਮਪੁਰੀ ਸਾਹਿਬ, ਕੀ ਹਾਲ ਹੈ? ਹਾਂ ਠੀਕ ਠਾਕ ਹੋ? ਹਾਂ ਠੀਕ ਹੈ ਵੀਰ ਜੀ, ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮੈਨੂੰ ਖੁਸ਼ੀ ਹੋਈ ਤੁਹਾਡੇ ਨਾਲ ਸਾਨੂੰ ਤੁਸੀਂ ਯਾਦ ਕੀਤਾ। ਤੁਹਾਡਾ ਧੰਨਵਾਦ ਸਾਡੇ ਵੀਰ ਹੋ, ਤੁਸੀਂ ਜਿਉਂਦੇ ਰਹੋ। ਤੁਸੀਂ ਇੱਕ ਪ੍ਰਸਿੱਧ ਕਵੀ ਹੋ, ਪ੍ਰਸਿੱਧ ਗੀਤਕਾਰ, ਤੁਹਾਨੂੰ ਪਤਾ ਗੀਤ ਲਿਖਣੇ, ਗੀਤ ਗਾਉਣੇ, ਗੀਤਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਕਿੰਨਾ ਔਖਾ ਹੋ ਜਾਂਦਾ, ਹਨਾ? ਇਹ ਆਪਣਾ ਇੱਕ ਟੀਮ ਵਰਕ ਹੁੰਦਾ ਸਾਰਿਆਂ ਦਾ, ਹਨਾ? ਬਿਲਕੁਲ ਬਿਲਕੁਲ ਭਾਜੀ, ਬਹੁਤ ਤੁਹਾਡਾ ਥੈਂਕ ਯੂ, ਤੁਹਾਡਾ ਧੰਨਵਾਦ ਬਹੁਤ ਬਹੁਤ। ਮੈਂ ਨਾ ਕੱਲ ਪਰਸੋਂ ਇੱਕ ਵੀਡੀਓ ਦੇਖੀ ਸੀਗੀ, ਜਿਹੜਾ ਇਹ ਬੰਬੀਹਾ ਬੁਲਾਰੇ, ਜਿਹੜੇ ਇਹ ਮੂਸੇ ਵਾਲਾ ਹੋਇਆ ਤੇ ਆਪਣੇ ਜਸਵਿੰਦਰ ਬਰਾੜ ਤੇ ਹੋਰ ਵੀ ਕਈ ਬਾਅਦ ਦੇ ਵਿੱਚ ਆਏ ਆ, ਉਹ ਮੈਂ ਕਦੇ ਕੁਦਰਤੀ ਤੁਹਾਡਾ ਮੈਂ ਨਾ ਵੀਡੀਓ ਦੇਖੀ ਨਹੀਂ ਸੀ ਤੁਹਾਡੀ, ਵੀ ਕੀ ਸੀਗਾ, ਤੁਹਾਡੀ ਮੈਂ ਫੋਟੋ ਦੇਖੀ ਸੀ ਇੱਕ, ਵੀ ਤੁਸੀਂ ਕਿਹਾ ਵਾ ਉਹਨਾਂ ਨੂੰ ਬਈ ਇਹ ਜਿਹੜਾ ਗੀਤ ਆ ਇਹ ਮੇਰਾ ਵਾ ਤੇ ਆਪਣੇ ਇਹ ਜਸਵਿੰਦਰ ਬਰਾੜ ਤੇ ਉਹਦਾ ਮੂਸੇ ਵਾਲੇ ਦਾ ਬਾਅਦ ਚ ਹੈ ਤੇ ਉਹ ਗੀਤ ਜਿਹੜਾ ਤੁਸੀਂ ਜਸਵਿੰਦਰ ਬਰਾੜ ਨੇ ਜਿਹੜਾ ਗਾਣਾ ਲੋਕ ਵਿੱਚ ਤਾਂ ਬਚਾਓ ਮਾੜੇ ਯਾਰ ਨਾ ਬਣਾਓ ਨਾਲ ਨਿਭਣਾਈਆਂ ਜਿੱਦਾਂ ਯਾਰਾਂ ਲੋੜ ਨੇ ਜਰਾਨੇ ਲਾਉਣ, ਹਾਂਜੀ ਹਾਂਜੀ, ਇਹ ਅਵਤਾਰ ਬਲ ਦੀ ਆਵਾਜ਼ ਵਿੱਚ ਦੋ ਵਾਰੀ ਗਾਣਾ ਰਿਕਾਰਡ ਹੋ ਚੁੱਕਾ, ਇੱਕ ਵਾਰੀ ਚਰਨਜੀਤ ਗੁੱਜਾ ਸਾਹਿਬ ਦੇ ਮਿਊਜ਼ਿਕ ਨਾਲ, ਹਾਂਜੀ ਭਾਈ, ਗੁਰਦੇਵ ਦਲਗੀਰ ਦੇ ਮਿਊਜ਼ਿਕ ਨਾਲ, ਟੀਐਮਸੀ ਕੰਪਨੀ ਚ ਰਿਲੀਜ਼ ਹੋ ਚੁੱਕੇ ਗਾਣੇ। ਬਿਲਕੁਲ ਭਾਜੀ ਠੀਕ ਹੈ, ਜਸਵਿੰਦਰ ਬਰਾੜ ਨੇ ਇਹ ਵੀ ਗਾਣਾ ਜਿਹੜਾ ਜਸਵਿੰਦਰ ਬਰਾੜ ਨੇ ਅਵਤਾਰ ਬਲ ਦਾ ਰਿਕਾਰਡ ਕਰਾਇਆ, ਹੁਣ ਕਦੇ ਜ਼ਿਕਰ ਨਹੀਂ ਕੀਤਾ ਕਿ ਇਹ ਗਾਣਾ ਅਵਤਾਰ ਬਲ ਦਾ ਆ ਭਾਜੀ। ਜਸਵਿੰਦਰ ਬਰਾੜ ਦੀ ਗੱਲ ਸੁਣ, ਜਿਹੜੀ ਜਸਵਿੰਦਰ ਬਰਾੜ ਦੀ ਗੱਲ ਨਾ, ਜਸਵਿੰਦਰ ਬਰਾੜ ਦਾ ਬਹੁਤ ਗਲਤ ਇਹ ਐਕਸ਼ਨ ਹੈ ਜਿਹੜਾ, ਇੱਕ ਤਾਂ ਪਹਿਲੀ ਗੱਲ, ਦੂਜਾ ਗਾਣਾ ਰਿਕਾਰਡ ਨਹੀਂ ਕਰਾਉਣਾ ਚਾਹੀਦਾ, ਜਿਹੜਾ ਇੱਜ਼ਤਾਂ ਬਚਾਓ ਅਵਤਾਰ ਬਲ ਭਾਈ ਦਾ ਗੀਤ ਹੈ ਉਹ ਸਾਰੇ ਕਲਾਕਾਰ ਨੇ ਗਾਇਆ ਉਹਨਾਂ ਵੇਲਿਆਂ ਦੇ ਵਿੱਚ, ਜਦੋਂ ਤੁਸੀਂ ਵੀ ਨਾਲ ਆਉਂਦੇ ਸੀ, ਮੈਂ ਵੀ ਨਾਲ ਹੁੰਦਾ ਸੀਗਾ, ਇਹ ਬਰਾੜ ਭਾਜੀ ਹੁੰਦੇ ਸੀਗੇ ਆਪਣੇ ਪ੍ਰੀਤਮ ਬਰਾੜ ਹੋਣੀ, ਤੇ ਉਦੋਂ ਮੈਂ ਨਾਲੇ ਹੁੰਦਾ ਸੀਗਾ, ਸਾਰੇ ਇਕੱਠੇ ਹੁੰਦੇ ਸੀਗੇ, ਤੁਸੀਂ ਉਦੋਂ ਚਲੇ ਗਏ ਸੀ ਜਲੰਧਰ, ਤੇ ਇੱਕ ਆਪਣੇ ਇਹਨੇ ਬਹੁਤ ਗਲਤ ਕੀਤਾ ਇਹ ਜਿਹੜਾ ਇੱਜ਼ਤਾਂ ਬਚਾਓ ਬਰਾੜ ਨੇ ਗਾਇਆ, ਇੱਕ ਇਹਨੇ ਪਤਾ ਕੀ ਆ, ਮੈਂ ਇਹਦੀ ਹੁਣ ਪਿੱਛੇ ਜੇ ਦੇਖ ਰਿਹਾ ਸੀਗਾ, ਸਟੇਜੀ ਪ੍ਰੋਗਰਾਮ ਕਰ ਰਹੀ ਹੈ, ਸਟੇਜ ਦੇ ਉੱਤੇ ਇੱਕ ਗੁਰਬਾਣੀ ਦਾ ਸ਼ਬਦ ਪੜਿਆ, ਇਹਨੇ ਸਾਰਾ ਸ਼ਬਦ ਹੀ ਗਲਤ ਪੜਿਆ, ਇਹਨੂੰ ਸਾਡੇ ਅਕਾਲ ਤਖ਼ਤ ਦੇ ਜਥੇਦਾਰ, ਇਹਨੂੰ ਕੋਈ ਚੈਲੰਜ ਕਰਨ ਵਾਲੇ ਨਹੀਂ ਹੈ, ਕੋਈ ਇਹਨੂੰ ਬੋਲਣ ਵਾਲਾ ਨਹੀਂ ਹੈ, ਵੀ ਸਿੱਖ ਸੰਸਥਾ ਇਹਨੂੰ ਵੀ ਸਾਰਾ ਗੁਰਬਾਣੀ ਦਾ ਸ਼ਬਦ ਹੀ ਗਲਤ ਪੜ ਰਹੀ ਹੈ, ਇਹ ਥਿਰ ਕਰ ਵੈਸੋ ਹਰਜਨ ਪਿਆਰੇ ਸ਼ਬਦ ਨੇ ਪੜਿਆ, ਥਿਰ ਕਰ ਵੈਸੋ ਹੈ, ਵੈਸੋ ਮਤਲਬ ਬੈਠਣ ਦਾ, ਇਹ ਪੜ ਰਹੀ ਹੈ ਥਿਰ ਕਰ ਵਸੋ, ਮਤਲਬ ਪਹਿਲੀ ਲਾਈਨ ਇੰਨਾ ਗਲਤ ਪੜਿਆ, ਗੁਰਬਾਣੀ ਦਾ ਗਲਤ ਉਚਾਰਨ ਵਾਲਿਆਂ ਨੂੰ ਬਹੁਤ ਆਪਣੇ ਨਿੰਦਿਆ ਜਾਂਦਾ, ਗਲਤ ਕਿਹਾ ਜਾਂਦਾ, ਇਹ ਸਾਰਾ ਸ਼ਬਦ ਗਲਤ ਪੜਦੀ ਹੈ ਮੇਰੇ ਹਿਸਾਬ ਨਾਲ, ਅੱਜ ਤੱਕ ਇਹ ਕਿਤੇ ਇਹਨਾਂ ਦਾ ਧਿਆਨ ਗਿਆ ਹੀ ਨਹੀਂ ਅਕਾਲ ਤਖ਼ਤ ਦੇ ਜਥੇਦਾਰਾਂ ਦਾ, ਕਿਉਂਕਿ ਅਸੀਂ ਲੋਕ ਰਾਗੀ ਹਾਂ, ਮੈਂ ਰਾਗੀ ਹਾਂ ਭਾਅ ਜੀ, ਤੁਹਾਨੂੰ ਪਤਾ ਮੈਂ ਰਾਈਟਰ ਹਾਂ, ਸਾਰੀਆਂ ਜਿਵੇਂ ਅੰਮ੍ਰਿਤਸਰ ਵੱਲ ਜਾਂਦੇ ਰਹੇ ਜਾਣਾ, ਗੁਰਦੁਆਰੇ ਵੀ ਸਾਰੀਆਂ ਕੈਸਟਾਂ ਵੱਲ ਰਹੀਆਂ, ਫੇਮਸ ਨੇ, ਰਾਈਟਰ ਹਾਂ ਮੈਂ, ਕੀਰਤਨ ਹਾਂ, ਕੀਰਤਨੀਆਂ, ਲੇਕਿਨ ਪੂਰਾ ਸ਼ੋਧ ਕੇ ਆਪਣੇ ਆਪ ਨੂੰ ਸ਼ਬਦ ਪੜੀਦਾ ਸੀ, ਇਹ ਜਿਹੜਾ ਉੱਠਦਾ ਚੁੱਪ ਕਰ ਸ਼ਬਦ ਪੜਦਾ, ਸ਼ਬਦ ਪੜਦਾ ਸੌਖੀ ਗੱਲ ਹੈ, ਮਾਣਕ ਸਾਹਿਬ ਨੇ ਤੁਸੀਂ ਸੁਣਿਆ ਗੀਤ ਆਪਣੇ ਸ਼ਬਦ ਗਾਇਆ ਸੀ ਉਹਨਾਂ ਨੇ, ਪ੍ਰਭ ਜੀ ਤੂੰ ਮੇਰੇ ਪ੍ਰਾਣ ਅਧਾਰੇ, ਪੂਰਾ ਸ਼ੁੱਧ ਕੇ ਸ਼ਬਦ ਗਾਇਆ, ਉਹ ਦੁਨੀਆਂ ਤੇ ਅੱਜ ਤੱਕ ਚੱਲ ਰਿਹਾ ਉਹ, ਬਿਲਕੁਲ ਬਿਲਕੁਲ, ਤੇ ਇਹ ਜਿਹੜਾ ਤੁਹਾਡਾ ਧਿਆਨ ਰੱਖਣਾ ਚਾਹੀਦਾ ਗਾਉਣ ਵਾਲਿਆਂ ਨੂੰ, ਮੈਂ ਕਹੂੰਗਾ ਕੋਈ ਵੀ ਗਾਉਣ ਵਾਲਾ, ਮੈਂ ਇਹ ਨਹੀਂ ਇਕੱਲਾ ਹੀ, ਹਾਂਜੀ, ਜੇ ਮੈਂ ਵੀ ਗਲਤੀ ਕਰਦਾ ਮੈਨੂੰ ਵੀ ਲੋਕੀ ਦੈਣ ਦੱਸਣ ਵੀ ਆਪਦੇ ਬਿਲਕੁਲ ਆਪਣੀ ਗਲਤੀ ਸੁਧਾਰ ਸਕੀ, ਬਿਲਕੁਲ ਭਾਜੀ, ਕਿਉਂਕਿ ਗਲਤੀ ਸੁਧਾਰਨ ਵਾਲਾ ਹੀ ਨਹੀਂ ਕੋਈ ਮਿਲਣਾ ਆਪਾਂ ਨੂੰ, ਕੋਈ ਟੋਕਣ ਵਾਲਾ ਜਾਂ ਰੋਕਣ ਵਾਲਾ ਨਹੀਂ ਮਿਲਣਾ, ਤੇ ਆਪਾਂ ਫਿਰ ਆਪਾਂ ਨੂੰ ਪਤਾ ਕਿੱਦਾਂ ਸਾਡੇ 'ਚ ਗਲਤੀ ਕੀ ਹੈ? ਨਹੀਂ ਮੈਂ, ਮੇਰੇ ਕੋਲ ਨੰਬਰ ਹੈ ਜੀ, ਤੁਹਾਡੇ ਕੋਲ ਨੰਬਰ ਹੈ ਤਾਂ ਮੈਨੂੰ ਮਾੜਾ ਨੰਬਰ ਬੋਲ ਦਿਓ, ਮੈਂ ਇਹਦਾ ਨਾਲ ਡਾਇਰੈਕਟ ਗੱਲ ਕਰਨੀ ਚਾਹੁੰਦਾ, ਵੀ ਜੇ ਗੁਰਬਾਣੀ ਸ਼ਬਦ ਪੜ੍ਹਨਾ ਤੂੰ ਆਪਦਾ ਥੋੜ੍ਹਾ ਜਿਹਾ ਸੋਚ ਕੇ ਪੜੋ ਬਾਈ, ਇਹ ਗੁਰੂਆਂ ਦੀ ਬਾਣੀ ਹੈ, ਇਹ ਤਾਂ ਮੇਰੇ ਕੋਲ ਨੰਬਰ ਨਹੀਂ ਹੈ ਉਹਨਾਂ ਦਾ, ਮੈਂ ਪਤਾ ਕਰ ਲਿਆ, ਮੈਂ ਕਦੇ ਗੱਲ ਨਹੀਂ ਕੀਤੀ ਕਿਸੇ ਵੀ ਕਲਾਕਾਰ ਦੇ ਨਾਲ, ਠੀਕ ਹੈ ਭਾਈ ਜੀ, ਕਰਦਾ ਜੀ ਆਪਣੇ ਨਾਲ ਜੋ ਰਾਮ ਸਲਾਮ ਹੋ ਜਾਵੇ ਪ੍ਰੋਗਰਾਮਾਂ ਤੇ, ਪਿਛਲੇ ਸਾਲ ਮੈਨੂੰ ਮਿਲੀ ਵੀ ਲੁਧਿਆਣੇ ਇੱਕ ਪ੍ਰੋਗਰਾਮ ਤੇ, ਹਾਂਜੀ, ਮੈਨੂੰ ਜਸਵਿੰਦਰ ਬਰਾੜ ਨੇ ਇਹ ਗੱਲ ਮੰਨੀ ਕਿ ਭਾਜੀ ਜਦੋਂ ਮੈਂ ਗਾਉਣਾ ਸ਼ੁਰੂ ਕੀਤਾ ਮੈਂ ਤੁਹਾਡਾ
ਛੱਲੇ ਮੁੰਦਿਆਂ ਸਟੇਜ ਤੇ ਗਾਉਂਦੀ ਰਹੀ। ਛੱਲੇ ਮੁੰਦਿਆਂ ਗਾਇਆ ਭਾਜੀ ਇਹਨੇ ਬਹੁਤ, ਅਸੀਂ ਵੀ ਸੁਣਿਆ ਤੁਹਾਡਾ ਗੀਤ, ਇਹਨੇ ਛੱਲੇ ਮੁੰਦਿਆਂ ਗਾਇਆ। ਗਾਉਣਾ ਇੱਕ ਅਲੱਗ ਚੀਜ਼ ਹੈ, ਜਿਹੜਾ ਰਿਕਾਰਡ ਕਰਾਉਣਾ। ਹੁਣ ਥੋੜੀਆਂ ਲਾਈਨਾਂ ਬੋਲੋ, ਕਿਹੜੀਆਂ ਥੋੜੀਆਂ ਲਾਈਨਾਂ ਜਿਹੜੀਆਂ ਇਹਨਾਂ ਨੇ ਬੋਲੀਆਂ ਮੂਸੇਵਾਲ ਨੇ ਗੀਤ ਦੀਆਂ? ਮੇਰੇ ਗਾਣੇ ਦੀਆਂ ਲਾਈਨਾਂ ਭਾਜੀ ਬੋਲੀਆਂ, ਮੇਰਾ ਜਿਹੜਾ ਗੀਤ ਹੈ ਨਾ, ਸੱਜਣ ਬਣ ਕੇ ਤਰਗਾ ਕਮਾਉਣਾ, ਸੋਹਣਾ ਨਾ ਦਿਲਦਾਰਾ, ਸੋਹਣਾ ਨਾ ਦਿਲਦਾਰਾ, ਯਾਰ ਹੰਡਾਉਣੇ ਜੱਜ ਦੇ ਨਾ ਮਟਿਆਰਾ। ਉਹਦਾ ਪਹਿਲਾ ਅੰਤਰਾ ਮੇਰਾ ਮਾੜੇ ਨੂੰ ਦਬਕਾਉਣਾ ਕਾਹਦਾ, ਜੋ ਪਹਿਲਾਂ ਹੀ ਕਾਤਰਦਾ ਆਉਂਦਾ ਫੇਰ ਸਵਾਦ ਜੇ ਅੱਗਿਓਂ ਹੋਵੇ ਪੁੱਤ ਬਰਾਬਰ ਦਾ। ਇਹ ਚਾਰ ਲਾਈਨਾਂ ਯੂਜ ਕੀਤਾ ਉਹਨਾਂ ਨੇ ਮੇਰੀ। ਨਹੀਂ ਫਿਰ ਗਲਤ ਹੈ ਨਾ, ਸਾਰੀਆਂ ਲਾਈਨਾਂ ਜਿਹੜਾ ਪਹਿਲੇ ਤਾਂ ਪਹਿਲੇ ਗਲਤ ਯੂਜ ਕੀਤਾ ਉਹਨਾਂ ਨੇ, ਘੱਟ ਵੱਧ ਕੇ ਘੱਟ ਵੱਧ ਕੇ ਜੇ ਤੁਸੀਂ ਭਾਜੀ ਯੂਜ ਵੀ ਕੀਤਾ ਮੈਨੂੰ ਕੋਈ ਇਤਰਾਜ ਨੀ, ਪਰ ਤੂੰ ਆਪਣਾ ਨਾਂ ਸਾਡੀ ਚੀਜ਼ ਹੈ ਗਾਉਣੀ। ਹੁਣ ਬਾਕੀ ਤੁਹਾਨੂੰ ਪਤਾ ਵੀ ਤੁਹਾਡੀ ਗਾਉਣੀ ਤੇ ਇਹਨਾਂ ਦੀ ਗਾਉਣੀ ਤਾਂ ਹੁਣ ਸਾਨੂੰ ਤਾਂ ਪਤਾ ਹੀ ਹੈ ਨਾ, ਤੁਹਾਡੀ ਗਾਉਣੀ ਹੈ ਜਿਹੜੀ, ਜਿਹੜੇ ਤਰੀਕੇ ਨਾਲ ਤੁਸੀਂ ਗਾ ਗਏ ਹੋ ਜਾਂ ਗਾ ਰਹੇ ਹੋ। ਹੁਣ ਇਹਨਾਂ ਦੀ ਗਾਉਣੀ ਤੇ ਦੁਨੀਆਂ ਦੇਖਦੀ ਹੈ ਕੀ ਗਾਉਣੀ ਹੈ, ਕਿ ਐਵੇਂ ਖਿਲਾਰ ਕੇ ਤੁਹਾਨੂੰ ਹਥਿਆਰ ਜੇ ਦਿਖਾ ਕੇ ਉਹ ਦਿਖਾ ਕੇ ਜੇ ਫੁਰਖਾ ਕੇ ਉਹ, ਕਿਤੇ ਮਾਮੂਲੀ ਗੱਲ ਆ ਵੀ ਐਵੇਂ ਹਵਾ ਜੀ ਕਰੀ ਜਾਣੀ ਹੈ ਨਾ, ਫੁਕਰੀਆਂ ਮਾਰੀ ਜਾਣੀਆਂ ਤੇ ਭਾਈ ਤੁਹਾਡੀਆਂ ਗਾਇਕੀਆਂ ਸੁਣੀਆਂ ਅਸੀਂ। ਹੁਣ ਤੁਸੀਂ ਰਹੇ ਹੋ ਆਪਣੇ ਮਾਨਕ ਸਾਹਿਬ ਨਾਲ, ਚਲੋ ਉਹਨਾਂ ਵੇਲੇ 'ਚ ਚਮਕੀਲੇ ਦੇ ਟਾਈਮ 'ਤੇ ਜਦੋਂ ਡੈਥ ਹੋਈ ਆ ਉਦੋਂ ਮੈਂ ਵੀ ਨਾਲ ਸੀਗਾ, ਰਹੇ ਅਸੀਂ ਸਾਰੇ ਕੱਟ ਰਹੇ ਹਾਂ। ਉਹਨਾਂ ਦੀਆਂ ਚੀਜ਼ਾਂ ਦੁਨੀਆਂ ਗਾਉਂਦੀ ਆ, ਉਹਨਾਂ ਨੂੰ ਦੇਖੋ। ਹੁਣ ਮਾਲਕ ਸਾਹਿਬ ਨੇ ਅੱਜ ਕਰਕੇ ਕਿਤੇ ਹਥਿਆਰ ਚੱਕ ਕੇ ਦੇਖਿਆ, ਸਦੀਕ ਨੇ ਕਿਤੇ ਹਥਿਆਰ ਚੱਕ ਕੇ ਦੇਖਿਆ, ਸੁਰਿੰਦਰ ਸ਼ਿੰਦੇ ਨੇ ਕਿਤੇ ਆਪਣੇ ਫਿਲਮਾਂ ਦੀ ਗੱਲ ਲੱਗ ਗਿਆ, ਕਿਤੇ ਇੱਦਾਂ ਦੇ ਚੱਕ ਕੇ ਗਾਣੇ ਕੋਈ ਇੱਦਾਂ ਦੇ ਗਾਏ, ਬਿਲਕੁਲ ਨਹੀਂ ਹੈ। ਔਰ ਕਿੰਨੇ ਪਾਪੂਲਰ ਹੈ ਇਹ, ਤਾਂ ਇਹੋ ਜਿਹੇ ਬੰਦੇ ਤਾਂ ਉਹਨਾਂ ਦੀ ਰਿਸ਼ ਨਹੀਂ ਕਰ ਸਕਦੇ ਇਹ, ਤੇ ਇਹਨਾਂ ਨੇ ਗਲਤ ਹੈ। ਦੇਖੋ ਅੱਜ ਗਾਇਕੀ ਦਾ ਲੋਕਾਂ ਵਿੱਚ ਗਾਣਿਆਂ ਦਾ ਸੁਣਨ ਦਾ, ਵੀਡੀਓ ਬਣਾਉਣ ਦਾ, ਅੱਜ ਕੱਲ੍ਹ ਦਿਖਾਵੇ ਦਾ ਯੁੱਗ ਹੈਗਾ ਭਾਜੀ, ਦਿਖਾਵੇ ਦਾ ਬਿਲਕੁਲ ਬਿਲਕੁਲ ਦਿਖਾਵਾ ਕਰਦੇ ਆ ਤੇ ਗਲਤ ਹੈ। ਮੈਂ ਪੰਜਾਬੀ ਭਾਈਚਾਰੇ ਨੂੰ ਬੇਨਤੀ ਕਰੂੰਗਾ, ਜਿੱਥੇ ਤੱਕ ਵੀ ਤੁਸੀਂ ਗੱਲ ਪਹੁੰਚੇ, ਸਾਫ਼ ਸੁਥਰੇ ਗੀਤਾਂ ਨੂੰ ਪਿਆਰ ਕਰਿਆ ਕਰੋ। ਜੇ ਆਪਣੇ ਬੱਚਿਆਂ ਨੂੰ ਬਚਾਉਣਾ, ਆਪਣੇ ਪੰਜਾਬ ਨੂੰ ਬਚਾਉਣਾ, ਆਪਣੀ ਪੰਜਾਬੀ ਮਾਂ ਬੋਲੀ ਨੂੰ ਬਚਾਉਣਾ, ਚੰਗੇ ਗੀਤਾਂ ਨੂੰ, ਚੰਗੇ ਸਾਹਿਤ ਨੂੰ ਪ੍ਰਮੋਟ ਸਪੋਰਟ, ਚੰਗੇ ਗਾਉਣ ਵਾਲੇ ਨੂੰ, ਚੰਗੇ ਰਾਈਟਰ ਨੂੰ, ਬਿਲਕੁਲ ਗਵਈਏ ਨੂੰ, ਉਹਨੂੰ ਪ੍ਰਮੋਟ ਸਪੋਰਟ ਕਰਨਾ ਸਾਡਾ ਫਰਜ਼ ਬਣਦਾ। ਕਿਤੇ ਭਾਜੀ ਬਿਲਕੁਲ ਜੀ, ਹੁਣ ਦੇਖੋ ਤੁਸੀਂ ਗਾਉਂਦੇ ਰਹੇ ਹੋ, ਤੁਸੀਂ ਗਾ ਰਹੇ ਹੋ, ਥੋੜੇ ਮੈਂ ਧਾਰਮਿਕ ਵੀ ਆ, ਨਨਕਾਣੇ ਦੇ ਵੀ ਇੱਕ ਸੀਗਾ ਤੁਹਾਡਾ ਸ਼ਬਦ ਤੇ ਮੈਂ ਉਹ ਵੀ ਸੁਣਿਆ, ਤੇ ਤੁਹਾਡੇ ਜਿਹੜੇ ਮਤਲਬ ਸੁਣਦੇ ਅਸੀਂ, ਹੁਣ ਮੈਂ ਲਿਖਦਾ ਵੀ, ਮੈਂ ਗਾਉਣਾ ਵੀ ਦੁਨੀਆਂ ਦੇ ਉੱਤੇ, ਵਰਲਡ ਦੇ ਉੱਤੇ ਮੇਰੀ ਕਲਮ ਚੱਲ ਰਹੀ ਹੈ। ਮੈਂ ਆਪ ਵੀ ਹੁਣ ਪਿੱਛੇ ਮੈਂ ਇੱਕ ਲੰਗਰ ਚੱਲ ਰਿਹਾ ਇਸ ਵੇਲੇ, ਜਿਹੜੇ ਕਰੋਨਾ ਦੇ ਡਾਊਨ ਲਾਕਡਾਊਨ ਦੇ ਵਿੱਚ ਮੈਂ ਲੰਗਰ ਵਰਤੇ ਸਾਰੇ, ਇੱਕ ਗੀਤ ਗਾਇਆ ਵਾ ਇਸ ਟਾਈਮ, ਪੂਰਾ ਮਸ਼ਹੂਰ ਚੱਲ ਰਿਹਾ ਉਹ, ਤੇ ਮਤਲਬ ਉਹ ਜਿਹੀ ਚੀਜ਼ ਗਾਓ ਜਿਹੜੀ ਸਾਨੂੰ ਸੋਭਾ ਦਿੰਦੀ ਹੈ, ਲਿਖੋ ਜੀ ਉੱਦਾਂ ਦੀ। ਇਹ ਕਹਿੰਦੇ ਆ ਵੀ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ, ਕਾਹਦੀ ਸੇਵਾ ਕਰਦੇ, ਤਾਂ ਜਾੜ ਰਹੇ ਪੰਜਾਬੀ ਮਾਂ ਬੋਲੀ ਨੂੰ, ਕਲਚਰ ਨੂੰ ਸਾਰਾ ਵਿਗਾੜ ਰਹੇ। ਉਹ ਗਲਤ ਹੈ, ਉਹ ਗਲਤ ਹੈ, ਉਹੀ ਹੈ ਨਾ, ਤੇ ਸਾਰੇ ਵਧੀਆ, ਲੇਕਿਨ ਇਸ ਚੀਜ਼ ਨੂੰ ਕੰਟਰੋਲ ਕਰਕੇ ਚੱਲਣਾ ਚਾਹੀਦਾ ਭਾਈ। ਮਾੜਾ ਅਸੀਂ ਕਿਸੇ ਨੂੰ ਕਹਿਣਾ ਨਹੀਂ ਹੈ, ਲੇਕਿਨ ਜਿਹੜਾ ਦੇਖਦਾ ਵਾ ਉਹਨੂੰ ਦੇਖ ਕੇ ਚੁੱਪ ਨਹੀਂ ਹੋਇਆ ਜਾਂਦਾ, ਕਿਉਂਕਿ ਇਹ ਫਿਰ ਇਹ ਵੀ ਗਲਤ ਹੈ ਜੇ ਚੁੱਪ ਕਰਦੇ ਦੇਖ ਕੇ, ਉਹ ਵੀ ਗਲਤ ਆ। ਤੇ ਚਲੋ ਮਹਾਰਾਜ ਭਲਾ ਕਰੇ ਸਾਰਿਆਂ ਦਾ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਮੈਂ ਤੁਹਾਡੇ ਕੋਲੋਂ ਇੱਕ ਗੱਲ ਦੀ, ਹਾਂ ਇੱਕ ਗੱਲ ਦੀ ਮੈਂ ਸੌਰੀ ਵੀ ਕਹਿ ਰਿਹਾ ਤੁਹਾਡੇ ਕੋਲੋਂ, ਕਿ ਮੈਂ ਪਿੱਛੇ ਇੱਕ ਵੀਡੀਓ ਅਪਲੋਡ ਹੋਈ ਸੀਗੀ, ਉਹਦੇ ਵਿੱਚ ਮੈਂ ਇਹਨਾਂ ਦੇ ਬਾਰੇ 'ਚ ਬੋਲਿਆ ਸੀਗਾ, ਲੇਕਿਨ ਉਹ ਤੁਹਾਡੇ ਬਾਰੇ 'ਚ ਕਿਹਾ ਗਿਆ ਕਿ ਉਹ ਜਿਹੜਾ ਬੰਬੀਹਾ ਬੋਲਿਆ, ਬੰਬੀਹਾ ਜਿਹੜਾ ਗੁਰੂ ਮਹਾਰਾਜ ਨੇ ਤੀਸਰੇ ਪਾਤਸ਼ਾਹ ਨੇ ਬੰਬੀਹਾ ਲਿਖਿਆ, ਬਾਣੀ ਆ ਉਹਨਾਂ ਦੀ ਜਿਹੜੀ, ਇਹ ਗੀਤ ਗੂਤ ਹੈ, ਪਤਾ ਨਹੀਂ ਕੀ ਕਰੀ ਜਾਂਦੇ ਆ ਇਹ ਗੀਤਾਂ 'ਚ ਬੰਬੀਹਾ ਬੁਲਾਈ ਜਾਂਦੇ, ਬੰਬੀਹਾ ਮਹਾਰਾਜ ਨੇ ਬੁਲਾਇਆ ਸੀ, ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਬਾਣੀ ਆ। ਮੈਂ ਹੁਣੇ ਇੱਕ ਸ਼ਬਦ ਉਹ ਵੀ ਰਿਕਾਰਡ ਕਰਕੇ ਹਟਿਆ, ਬੰਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰਸ਼ਨੀ ਪੁਕਾਰ, ਮੇਘੈ ਨੋ ਫਰਮਾਨ ਹੋਆ ਵਰਸੋ ਕਿਰਪਾ ਧਾਰ। ਉਹ ਗੁਰੂ ਮਹਾਰਾਜ ਦੀ ਬਾਣੀ ਹੈ, ਇਹ ਵਿਗਾੜ ਵਿਗਾੜ ਕੇ ਪਤਾ ਨਹੀਂ ਕਿੱਧਰ ਦੀ ਕਿੱਧਰ ਲਈ ਜਾਂਦੇ ਆ। ਮਹਾਰਾਜ ਇਹਨਾਂ ਨੂੰ ਬਖਸ਼ੇ, ਅਤੇ ਇਹਨਾਂ 'ਤੇ ਮੈਂ ਗੱਲ ਕਰਾਂਗਾ, ਜਥੇਦਾਰ ਨਾਲ ਵੀ ਗੱਲ ਕਰ ਰਿਹਾ ਮੈਂ ਵੀ ਆਹ ਕੀ ਹੋ ਰਿਹਾ, ਇਹਨਾਂ ਥੋੜ੍ਹਾ ਸੰਭਾਲੋ, ਜਿਹੜੀ ਬਾਣੀ ਦਾ ਤੁੱਕਾ ਨਾ ਖਰਾਬ ਕਰੋ, ਤੁਹਾਡੇ ਗੀਤ ਚੱਕ ਕੇ ਉਹ ਤਾਂ ਉਡਾਈ ਜਾਂਦੇ ਆ, ਬਾਣੀ ਦਾ ਤੁੱਕਾ ਚੱਕ ਕੇ ਉਡਾਈ ਜਾਂਦੇ ਆ, ਇਹ ਕੀ ਮਤਲਬ ਹੋ ਰਿਹਾ ਹੈ? ਹਾਂ ਬਿਲਕੁਲ ਭਾਜੀ,
ਤੇ ਆਪਣੇ ਕੋਈ ਨਹੀਂ ਮੈਂ ਕਰ ਰਿਹਾ ਲਾਈਵ ਕਰ ਰਿਹਾ ਚੈਨਲ ਦੇ ਉੱਤੇ ਤੇ ਆਪਣੇ ਉਹ ਵੀ ਗੱਲ ਕਰਦੇ ਹਨ ਜਥੇਦਾਰ ਨਾਲ ਵੀ ਸਾਰਿਆਂ ਨਾਲ ਗੱਲ ਕਰਕੇ ਤੁਹਾਡੇ ਹੋਰ ਭਰਾ ਜਿਹੜੇ ਹੈਗੇ ਜਿਹੜੇ ਸਿਆਣੇ ਕਲਾਕਾਰ ਹੈਗੇ ਸਿਆਣੇ ਤੁਸੀਂ ਲੋਕ ਉਹਨਾਂ ਨਾਲ ਵੀ ਗੱਲ ਕਰਕੇ ਮੈਂ ਤੇ ਇਹ ਸਾਰਾ ਮੈਂ ਕਰਾਂ ਗੱਲ ਤੇ ਬਾਕੀ ਤੁਹਾਡਾ ਜਿਹੜਾ ਹੈਗਾ ਬਹੁਤ ਬਹੁਤ ਧੰਨਵਾਦ ਇਹ ਮੇਰੇ ਜਿਹੜੇ ਵੀਰ ਤੁਸੀਂ ਸੁਖਵਿੰਦਰ ਪੰਛੀ ਜੀ ਹਾਂ ਤੁਸੀਂ ਚੰਗੇ ਕਲਾਕਾਰ ਤੁਹਾਨੂੰ ਸੁਣਨ ਜੀ ਕਰਦਾ ਤੇ ਮਾਣਕ ਸਾਹਿਬ ਨੂੰ ਸੁਣਨ ਜੀ ਕਰਦਾ ਸਾਰਿਆਂ ਨੂੰ ਸੁਣਦੇ ਰਿਹਾ ਸਾਰਾ ਚੱਲਦਾ ਰਿਹਾ ਮੈਂ ਹੁਣ ਮਾਣਕ ਸਾਹਿਬ ਦੇ ਗੀਤ ਆਪ ਮੈਂ ਆਪਣੇ ਯੂਟਿਊਬ 'ਤੇ ਉਹ ਰਿਲੀਜ਼ ਕਰਕੇ ਪਾ ਰਿਹਾ ਵਾਂ ਸੋਹਣੇ ਗੀਤ ਆਇਆ ਉਹਨਾਂ ਤੋਂ ਲੈ ਕੇ ਕਲ ਗੀਤ ਧਰ ਤੋਂ ਥਾਪੜਾ ਭਾਈ ਮਤੀ ਦਾਸ ਗੁਰੂ ਦਾ ਪਿਆਰਾ ਮੁੱਖੋ ਸਤਨਾਮ ਬੋਲਦਾ ਤੁਹਾਡਾ ਗੀਤ ਕਿੰਨਾ ਸੋਹਣਾ ਸੀਗਾ ਤਲਿਆ ਉਹ ਹਾਂਜੀ ਹਾਂਜੀ ਮੈਂ ਤੀਰ ਵਾਲਾ ਬਾਬਾ ਦੇਖਿਆ ਥੋੜ੍ਹਾ ਸੁਣਿਆ ਟਾਈਟਲ ਸੁਣਿਆ ਮੈਂ ਲੇਕਿਨ ਆਪਣੇ ਉਹ ਮੈਂ ਦੇਖੂੰਗਾ ਹੁਣ ਕਿੱਥੇ ਜਾਂ ਮੈਨੂੰ ਲਿੰਕ ਕਰ ਦਿਓ ਹਾਂਜੀ ਤੀਰ ਵਾਲਾ ਬਾਬਾ ਤੁਹਾਡਾ ਗੀਤ ਹੈ ਜਿਹੜਾ ਮੈਂ ਉਹ ਟਾਈਟਲ ਸੁਣਿਆ ਮੈਂ ਲੇਕਿਨ ਮੈਨੂੰ ਮਾੜਾ ਕਰ ਦਿਓ ਲਿੰਕ ਕਰ ਦਿਓ ਤੇ ਉਹ ਮੈਂ ਸਾਰੇ ਅੱਗੇ ਸ਼ੇਅਰ ਕਰਦਾ ਠੀਕ ਹੈ ਵੀਰ ਜੀ ਤੇ ਸੁਖਵਿੰਦਰ ਪੰਛੀ ਭਾਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਬੜੀ ਦੇਰ ਬਾਅਦ ਮੁੱਤਾਂ ਬਾਅਦ ਬਹੁਤ ਮੁੱਤਾਂ ਬਾਅਦ ਗੱਲ ਹੋਈ ਆਪਣੀ ਠੀਕ ਹੈ ਭਾਈ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ